ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਉਹਦੇ ਇੱਕ ਬੈਲ ਵਾਲਾ ਆਈਕਨ ਆਉਂਦਾ ਹੋਏਗਾ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਸਾਡੇ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕਣ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਵਰਿੰਦਰ ਸਿੰਘ ਸਵਾਗਤ ਕਰਦਾ ਹਾਂ ਸਭ ਜੀ ਤੁਹਾਡੇ ਆਪਣੇ ਪੀਬੀਕੇ ਚੈਨਲ ਉੱਤੇ। ਜੇਕਰ ਕੋਈ ਭੈਣ ਭਰਾ ਸਾਨੂੰ ਡੋਨੇਟ ਕਰਨਾ ਚਾਹੁੰਦਾ, ਸਾਡਾ ਡੋਨੇਸ਼ਨ ਲਿੰਕ ਨੀਚੇ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ, ਤੁਸੀਂ ਸਾਨੂੰ ਪੋਸਟ ਦੇ ਰਾਹੀਂ ਵੀ ਡੋਨੇਟ ਕਰ ਸਕਦੇ ਹੋ। ਸੋ ਚਲੋ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਫ੍ਰੀ ਸੀਰੀਜ਼ ਪਤਿੰਤਿਚੀ ਇਨ ਪੰਜਾਬੀ। 213 ਨੰਬਰ ਪੇਜ ਤੋਂ ਸ਼ੁਰੂ ਕਰਦੇ ਹਾਂ। ਮੋਤੋਰੇ ਡੀਜ਼ਲ ਬਾਰੇ ਭਾਗ ਦੂਸਰਾ। ਇਹਦਾ ਵਧਦੇ ਹਾਂ ਪਹਿਲੇ ਸਵਾਲ ਤੇ ਸਿੱਧਾ ਹੀ। Il motore diesel è un motore ad accensione spontanea। ਮੋਟਰ ਡੀਜ਼ਲ ਕੀ ਹੁੰਦੀ ਹੈ? ਇੱਕ ਐਸੀ ਮੋਟਰ ਜਿਹੜੀ ਕਿ accensione spontanea ਹੁੰਦਾ। ਸੋ ਫਿਰ ਹੋ ਗਿਆ, ਇਹਦੇ ਬਾਰੇ ਆਪਾਂ ਨੂੰ ਪਤਾ ਹੀ ਆ। ਮੁੜ ਕੋੜ ਕੇ ਉਹੀ ਸਵਾਲ ਆਉਣ ਦੇ ਸਾਹਮਣੇ। Motore diesel utilizza il gasolio come combustibile। ਮੋਟਰ ਡੀਜ਼ਲ ਵਰਤਦੀ ਆ ਡੀਜ਼ਲ ਨੂੰ come combustibile ਮਤਲਬ ਇੱਕ ਫਿਊਲ ਦੀ ਤਰ੍ਹਾਂ, ਇੱਕ ਇੰਧਣ ਦੀ ਤਰ੍ਹਾਂ ਗਜ਼ੋਲੀਓ ਨੂੰ ਵਰਤਿਆ ਜਾਂਦਾ। ਵੇਰੋ Il motore diesel è alimentato solo per iniezione। ਮੋਟੋਰੇ ਡੀਜ਼ਲ ਨੂੰ ਸਿਰਫ ਇੰਜੈਕਸ਼ਨ ਇਨੀਸ਼ੀਓਨੀ ਨਾਲ ਹੀ ਖਵਾਇਆ ਜਾ ਸਕਦਾ। ਮਤਲਬ ਜਿਹੜਾ ਤੇਲ ਜਾਂਦਾ, ਜਿਹੜਾ ਪੰਪ ਹੁੰਦਾ ਹੈ, ਉਹ ਇੰਜੈਕਸ਼ਨ ਦੇ ਥਰੂ ਹੀ ਇੰਜੈਕਟ ਹੁੰਦਾ ਹੈ ਆਪਣੀ ਮੋਟੋਰੇ ਡੀਜ਼ਲ ਵਿੱਚ। ਵੇਰੋ nel motore diesel la combustione avviene per autoaccensione। ਮੋਟੋਰੇ ਡੀਜ਼ਲ ਵਿੱਚ ਸੈਲਫ ਇਗਨੀਸ਼ਨ ਨਾਲ ਕੰਬੂਸਟਿਓਨੇ ਹੁੰਦਾ ਹੈ, ਮਤਲਬ ਕਿ ਜਿਹੜੀ ਉਹਨਾਂ 'ਚ ਅੱਗ ਲੱਗਦੀ ਹੈ ਉਹ ਆਟੋ ਅਚੈਂਸੀਓਨੇ ਨਾਲ ਹੁੰਦੀ ਆ। Vero. Nel motore diesel la combustione avviene grazie all'iniezione del gasolio in ambiente ad alta temperatura। ਡੀਜ਼ਲ ਮੋਟਰ ਗੱਡੀਆਂ ਵਿੱਚ ਕੰਬੂਸਟਿਓਨੇ ਮਤਲਬ ਜਿਹੜੀ ਅੱਗ ਲੱਗਦੀ ਹੈ ਅੰਦਰ, ਉਹ ਕਿਹਦੇ ਨਾਲ ਹੁੰਦੀ ਹੈ? ਗ੍ਰਾzie all'iniezione del gasolio। ਜਿਹੜੇ ਡੀਜ਼ਲ ਨੂੰ ਜਿਹੜੇ ਸਪਰੇਅ ਕਰਦੇ ਨੇ ਉਹਨਾਂ ਦੀ ਹੈਲਪ ਨਾਲ ਕੰਬੂਸਟਿਓਨੇ ਹੁੰਦਾ ਇੱਕ ਹਾਈ ਟੈਂਪਰੇਚਰ ਦੇ ਵਾਤਾਵਰਣ ਵਿੱਚ। ਮਤਲਬ ਕਿ ਜਿੱਥੇ ਆਪਣਾ ਡੀਜ਼ਲ ਸਪਰੇਅ ਹੋਏਗਾ ਉੱਥੇ ਹਾਈ ਟੈਂਪਰੇਚਰ ਵਿੱਚ ਸਪਰੇਅ ਹੋਏਗਾ ਉਹਨੂੰ, ਠੀਕ ਹੈ, ਤਾਂ ਜੋ ਛੇਤੀ ਵਿਸਫੋਟ ਹੋਵੇ, ਉਹਦੇ ਵਿੱਚ ਆਸਾਨੀ ਨਾਲ ਵਿਸਫੋਟ ਹੋਵੇ। ਠੀਕ ਹੈ ਜੀ। ਸੋ ਵੀਰੋ può funzionare indifferentemente a gasolio o a benzina। ਮੋਟੋਰੇ ਡੀਜ਼ਲ ਕਹਿੰਦਾ ਕੰਮ ਕਰ ਸਕਦੀ ਹੈ, ਆਜ਼ਾਦੀ ਨਾਲ ਕੰਮ ਕਰ ਸਕਦੀ ਹੈ ਡੀਜ਼ਲ 'ਤੇ ਜਾਂ ਪੈਟਰੋਲ 'ਤੇ। ਸੋ ਫਾਲਸੋ ਮੋਟੋਰੇ ਡੀਜ਼ਲ ਆ, ਸੋ ਇਸ ਕਰਕੇ ਗਜ਼ੋਲੀਓ 'ਤੇ ਹੀ ਕੰਮ ਕਰੇਗੀ, ਨਾ ਕਿ ਬੈਂਜ਼ੀਨਾ 'ਤੇ। Il motore diesel utilizza la miscela creata nel carburatore। ਸੋ ਸਭ ਤੋਂ ਪਹਿਲਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਵੀ ਡੀਜ਼ਲ ਜਿਹੜੀ ਗੱਡੀਆਂ ਹੁੰਦੀਆਂ, ਡੀਜ਼ਲ ਮੋਟਰ ਹੁੰਦੀ ਹੈ, ਉਹਦੇ ਵਿੱਚ ਅੱਗ ਕਿਸ ਤਰੀਕੇ ਨਾਲ ਲੱਗਦੀ ਹੈ ਅਤੇ ਕੀ ਹਿਸਾਬ ਕਿਤਾਬ ਹੁੰਦਾ। ਸੋ ਦੋ ਤਰ੍ਹਾਂ ਦੇ ਹੁੰਦੇ ਨੇ ਆਪਣੇ ਇਨੀਸ਼ੀਓਨੀ। ਇੱਕ ਹੁੰਦਾ ਦਿਰੈਤਾ ਜਿਹੜਾ ਡਾਇਰੈਕਟ ਛਿੜਕਾਵ ਕਰਦਾ ਡੀਜ਼ਲ ਦਾ ਪਿਸਟਨ ਦੇ ਅੰਦਰ, ਆਪਣਾ ਕਾਮੇਰਾ ਦੀ ਸਕੋਪੀਓ ਦੇ ਅੰਦਰ, ਉਹਨੂੰ ਕਹਿੰਦੇ ਇਨੀਸ਼ੀਓਨੀ ਦਿਰੈਤਾ। ਸੋ ਹੁਣ ਗੱਲ ਕਰਦੇ ਹਾਂ ਆਪਣੇ ਇਨੀਸ਼ੀਓਨੀ ਇੰਦਿਰੈਤਾ ਦੀ। ਇੰਦਿਰੈਤਾ ਵਿੱਚ ਕੀ ਹੁੰਦਾ? ਜਿਹੜੀ ਆਪਣੀ ਤੂਬੋ ਦੀ ਸਪੀਰਾਸੀਓਨੇ ਹੁੰਦੀ ਆ, ਜਿਹੜੇ ਪੈਪ ਤੋਂ ਹਵਾ ਖਿੱਚੀ ਜਾਂਦੀ ਆ, ਉਸ ਪੈਪ ਦੇ ਉੱਤੇ ਹੀ ਇਹਨੂੰ ਲਾਇਆ ਹੁੰਦਾ ਅਤੇ ਇੱਕ ਸਹੀ ਟਾਈਮ 'ਤੇ ਜਾ ਕੇ ਉਹ ਸਪਰੇਅ ਕਰਦਾ। ਇਹਦੇ ਨਾਲ ਹਵਾ ਅਤੇ ਡੀਜ਼ਲ ਦੋਨੋਂ ਇਕੱਠੇ ਅੰਦਰ ਜਾਂਦੇ ਨੇ ਅਤੇ ਅੰਦਰ ਜਾ ਕੇ ਐਕਸਪਲੋਡ ਹੁੰਦੇ ਨੇ। ਐਕਸਪਲੋਡ ਮਤਲਬ ਮੇਰਾ ਮਤਲਬ ਉਹ ਨਹੀਂ ਹੈਗਾ ਵੀ ਵੱਡਾ ਐਕਸਪਲੋਡ ਹੁੰਦਾ, ਪਰ ਛੋਟੇ ਛੋਟੇ ਹੁੰਦੇ ਨੇ ਵੀ ਅੱਗ ਲੱਗ ਜਾਂਦੀ ਉਹਨਾਂ ਵਿੱਚ। ਅਤੇ ਜਿਹੜੀ ਡੀਜ਼ਲ ਵਾਲੀ ਗੱਡੀਆਂ ਦੀ ਹੁੰਦੀ ਆ ਅੱਗ, ਉਹ ਆਟੋਮੈਟਿਕਲੀ ਲੱਗ ਜਾਂਦੀ ਆ ਜਿਵੇਂ ਹੀ ਪ੍ਰੈਸ਼ਰ ਜਨਰੇਟ ਹੁੰਦਾ। ਮਤਲਬ ਜਦੋਂ ਹੀ ਕੰਪਰੈਸ ਕੀਤਾ ਜਾਂਦਾ ਉਦੋਂ ਦੇ ਪ੍ਰੈਸ਼ਰ ਜਨਰੇਟ ਹੋ ਜਾਂਦਾ ਅਤੇ ਜਦੋਂ ਨੀਚੇ ਵਾਪਸ ਆਉਂਦਾ ਆਪਣਾ ਪਿਸਟਨ, ਉਸ ਟਾਈਮ ਉਹਦੇ ਵਿੱਚ ਅੱਗ ਲੱਗ ਜਾਂਦੀ ਆ। ਠੀਕ ਹੈ ਜੀ। ਇਸ ਤਰੀਕੇ ਨਾਲ ਆਪਣੀ ਮੋਟਰ ਡੀਜ਼ਲ ਕੰਮ ਕਰਦੀ ਆ। ਸੋ ਜੇ ਹੁਣ ਆਪਣੇ ਸਵਾਲ ਵੱਲ ਮੁੜਦੇ ਹਾਂ ਤਾਂ ਇਸ ਸਵਾਲ 'ਚ ਕਹਿੰਦਾ ਪਿਆ ਵੀ ਜਿਹੜੀ ਮੋਟਰ ਡੀਜ਼ਲ ਹੁੰਦੀ ਹੈ ਉਹ ਵਰਤਦੀ ਹੈ ਇੱਕ ਮਿਸ਼ੈਲਾ ਹੋ ਗਿਆ ਆਪਣਾ ਮਿਸ਼ਰਣ, ਜਿਹੜਾ ਕਿ ਮਿਕਸ ਹੋ ਗਿਆ ਜਦੋਂ ਆਪਣਾ ਹਵਾ ਅਤੇ ਡੀਜ਼ਲ। ਕ੍ਰਿਆਤਾ ਨੈਲ ਕਾਰਬੋਰਾਤੋਰੇ ਜਿਹੜੇ ਕਾਰਬੋਰੇਟਰ ਵਿੱਚ ਬਣਾਇਆ ਗਿਆ। ਸੋ ਫਾਲਸੋ ਹੋ ਜਾਂਦਾ ਕਿਉਂਕਿ ਇਨੀਸ਼ੀਓਨੀ ਡਾਇਰੈਕਟ ਅਤੇ ਇਨਡਾਇਰੈਕਟ ਟਾਈਪ ਦੇ ਹੁੰਦੇ ਨੇ, ਨਾ ਕਿ ਉਹਨਾਂ ਵੇਲੇ ਕੋਈ ਐਕਸਟਰਾ ਕਾਰਬੋਰੇਟਰ ਲੱਗਾ ਹੁੰਦਾ ਜਿੱਥੇ ਜਾ ਕੇ ਮਿਕਸ ਹੁੰਦਾ। ਇਹ ਪੈਟਰੋਲ ਗੱਡੀਆਂ ਵਿੱਚ ਹੁੰਦਾ, ਡੀਜ਼ਲ ਵਿੱਚ ਨਹੀਂ। ਠੀਕ ਹੈ ਜੀ। ਸੋ ਫਾਲਸੋ ਆ। Motore diesel utilizza il gasolio perché è molto infiammabile a temperatura ambiente। ਸੋ ਇੱਥੇ ਆ ਕੇ ਫਾਲਸੋ ਜਦੋਂ ਕਹਿੰਦਾ ਵੀ ਜਿਹੜਾ ਆਪਣਾ ਡੀਜ਼ਲ ਹੈ ਉਹਦੀ ਬਹੁਤ ਛੇਤੀ ਅੱਗ ਲੱਗ ਜਾਂਦੀ ਹੈ, ਕਿਉਂਕਿ ਆਪਾਂ ਪਿੱਛੇ ਪੜ੍ਹਦੇ ਹੀ ਆਏ ਹਾਂ ਕਿ ਡੀਜ਼ਲ ਵਿੱਚ ਛੇਤੀ ਅੱਗ ਨਹੀਂ ਲੱਗਦੀ। ਉਹਦਾ ਜਿਹੜਾ ਪੁੰਤੋ ਦੀ ਇੰਫਿਆਮਾਬਿਲਿਟੀ ਹੁੰਦਾ ਉਹ ਬਹੁਤ ਜ਼ਿਆਦਾ ਸੁਪੀਰੀਅਰ ਹੁੰਦਾ। ਠੀਕ ਹੈ ਜੀ। ਇਸ ਕਰਕੇ ਇਹਨੇ 'ਤੇ ਅੱਗ ਛੇਤੀ ਨਹੀਂ ਲੱਗਦੀ, ਪੈਟਰੋਲ 'ਤੇ ਛੇਤੀ ਲੱਗਦੀ ਆ। ਸੋ ਇਸ ਕਰਕੇ ਸਵਾਲ ਫਾਲਸੋ। Motore diesel è un motore in cui l'accensione del carburante avviene per mezzo della scintilla delle candele। ਸੋ ਇੱਥੇ ਕਹਿੰਦਾ ਬਈ ਡੀਜ਼ਲ ਜਿਹੜੀ ਮੋਟਰ ਹੋਏਗੀ ਉਹ ਇੱਕ ਐਸੀ ਮੋਟਰ ਹੈ ਜਿੱਥੇ ਕਿ ਅਚੈਂਸੀਓਨੇ ਮਤਲਬ ਕਿ ਉਹਨੂੰ ਔਨ ਹੋਣਾ ਕਿੱਦਾਂ, ਬਈ ਜਿਹੜਾ ਆਪਣਾ ਪੈਟਰੋਲ ਹੈ, ਜਿਹੜਾ ਆਪਣਾ ਡੀਜ਼ਲ ਹੈ, ਉਹਦੇ 'ਚ ਅੱਗ ਕਿਸ ਤਰੀਕੇ ਨਾਲ ਲੱਗਦੀ ਹੈ, ਕਿਵੇਂ ਔਨ ਹੁੰਦਾ। ਕਹਿੰਦਾ ਉਹ ਔਨ ਹੁੰਦਾ ਇੱਕ ਸ਼ੈਂਤੀਲਾ ਨਾਲ, ਇੱਕ ਚਿੰਗਿਆੜੇ ਨਾਲ, ਜਿਹੜਾ ਕਿ ਕੰਦੈਲੇ ਵੱਲੋਂ ਕੀਤਾ ਜਾਂਦਾ। ਕੰਦੈਲੇ ਆ ਸ਼ੈਂਤੀਲਾ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ, ਉਹ ਪੈਟਰੋਲ ਗੱਡੀਆਂ 'ਚ ਲੱਗੇ ਹੁੰਦੇ ਨੇ। ਪੈਟਰੋਲ ਮੋਟਰ ਦਾ ਸਿਸਟਮ ਸਮਝ ਲੈਂਦੇ ਹਾਂ ਇੱਕ ਵਾਰ। ਜਿਵੇਂ ਆਪਾਂ ਵੇਖਿਆ ਡੀਜ਼ਲ ਵਿੱਚ ਕੀ ਲੱਗਾ ਹੁੰਦਾ, ਇਨੀਸ਼ੀਓਨੀ ਜਿਹੜੇ ਸਪਰੇਅ ਕਰਦੇ ਨੇ, ਅਤੇ ਇੱਕ ਸਪਰੇਅ ਇੱਕ ਸਹੀ ਟਾਈਮ 'ਤੇ ਕਰਦੇ ਨੇ, ਅਤੇ ਸਪਰੇਅ ਵੀ ਐਸੀ ਸਪਰੇਅ ਕਰਦੇ ਨੇ ਵੀ ਜਿਹੜੀ ਖਿਲਰ ਕੇ ਜਾਵੇ। ਜਿੰਨਾ ਉਹਨਾਂ ਦੇ ਕਣ ਹੋਣਗੇ, ਜਿਹੜੇ ਡੀਜ਼ਲ ਦੇ ਕਣ ਹੋਣੇ ਨੇ, ਉਹ ਪਤਲੇ ਤੋਂ ਬਰੀਕ ਹੋਣੇ ਚਾਹੀਦੇ ਨੇ। ਇਹ ਨਹੀਂ ਕਿ ਮੋਟਾ ਗੋਚਾ ਜਾਵੇ, ਨਹੀਂ, ਬਿਲਕੁਲ ਬਰੀਕ ਕਣ ਜਾਏਗਾ ਡੀਜ਼ਲ ਦਾ ਅੰਦਰ। ਇਸ ਤਰੀਕੇ ਨਾਲ ਫਿਰ ਉੱਥੇ ਆਟੋਮੈਟਿਕਲੀ ਅੱਗ ਲੱਗਦੀ ਹੈ। ਪਰ ਪੈਟਰੋਲ ਵਾਲੀ ਗੱਡੀਆਂ ਦਾ ਹਿਸਾਬ ਥੋੜ੍ਹਾ ਜਿਹਾ ਉਲਟਾ, ਉਹਨਾਂ ਨੂੰ ਸ਼ੈਂਤੀਲਾ ਚਾਹੀਦਾ ਹੁੰਦਾ, ਇੱਕ ਚਿੰਗਿਆੜਾ ਚਾਹੀਦਾ ਹੁੰਦਾ ਅੱਗ ਲਈ,
ਜਦ ਕਿ ਡੀਜ਼ਲ ਗੱਡੀ ਜਿਵੇਂ ਹੀ ਕੰਪਰੈਸ ਕਰਦੀ ਹੈ ਤੇ ਜਦੋਂ ਨੀਚੇ ਆਂਦੀ ਉਦੋਂ ਉਹਦੇ 'ਚ ਆਟੋਮੈਟਿਕਲੀ ਅੱਗ ਲੱਗ ਜਾਂਦੀ ਹੈ। ਪਰ ਪੈਟਰੋਲ ਗੱਡੀ ਵਿੱਚ ਅੱਗ ਉਦੋਂ ਲੱਗਦੀ ਜਦੋਂ ਕੋਈ ਸ਼ੈਂਤੀਲਾ ਮਿਲਦਾ, ਉਹਨੂੰ ਕੋਈ ਚੰਗਿਆੜਾ ਮਿਲਦਾ, ਤੇ ਉਹ ਚੰਗਿਆੜਾ ਕੌਣ ਦਿੰਦਾ? ਕੰਦੈਲੇ। ਠੀਕ ਹੈ, ਸੋ ਇਸ ਦਾ ਮਤਲਬ ਹੋਇਆ ਸ਼ੈਂਤੀਲੇ ਆ ਕੰਦੈਲੇ ਕਿੰਦੇ 'ਚ ਲੱਗੇ ਹੋਣਗੇ? ਪੈਟਰੋਲ ਗੱਡੀਆਂ ਵਿੱਚ। ਤੇ ਇੱਥੇ ਮੋਤੋਰੇ ਡੀਜ਼ਲ ਵਿੱਚ ਕੀ ਦੀ ਜਾਂਦਾ? ਸ਼ੈਂਤੀਲੇ ਆ ਕੰਦੈਲੇ। ਠੀਕ ਹੈ ਜੀ, ਸੋ ਇਸ ਕਰਕੇ ਸਵਾਲ ਫਾਲਸ ਹੋ ਜਾਂਦਾ ਕਿਉਂਕਿ ਅੱਗ ਦੀ ਜਿਹੜੀ ਅੱਗ ਹੁੰਦੀ ਹੈ ਉਹ ਕੰਦੈਲੇ ਨਾਲ ਨਹੀਂ ਲੱਗਦੀ, ਉਹ ਆਟੋਮੈਟਿਕਲੀ ਲੱਗਦੀ ਹੈ। È dotato di un impianto di accensione che genera la scintilla agli elettrodi delle candele। ਸੋ ਕਹਿੰਦਾ ਵੀ ਇਹਦੇ 'ਚ ਇੱਕ ਐਸਾ ਸਿਸਟਮ ਲੱਗਾ ਹੁੰਦਾ ਔਨ ਕਰਨ ਲਈ ਜਿਹੜਾ ਕਿ ਜਨਰੇਟ ਕਰਦਾ ਹੈ ਇੱਕ ਚਿੰਗਿਆੜਾ ਕੰਦੈਲੇ ਦੇ ਇਲੈਕਟ੍ਰੋਇਡ ਵਿੱਚ। ਸੋ ਫਾਲਸ ਹੋ ਜਾਂਦਾ, ਕੰਦੈਲੇ ਹੁੰਦੇ ਡੀਜ਼ਲ ਗੱਡੀ ਵਿੱਚ ਲੱਗੇ ਹੀ ਨਹੀਂ ਹੁੰਦੇ, ਸੋ ਇਸ ਕਰਕੇ ਫਾਲਸ ਹੋਈ ਆ। 213 ਕੰਪਲੀਟ ਆਪਣਾ, ਵੱਧਦੇ ਅੱਗੇ 214 ਨੰਬਰ ਪੇਜ 'ਤੇ। ਸੋ ਇਸ ਪੇਜ ਵਿੱਚ ਆਪਾਂ ਗੱਲ ਕਰਾਂਗੇ ਵੀ ਕਿਸ ਤਰੀਕੇ ਨਾਲ ਮੋਟਰ ਡੀਜ਼ਲ ਕੰਮ ਕਰਦੀ ਆ। ਫਾਜ਼ੀ ਦੀ ਫੰਕਸ਼ਨਾਮੈਂਟੋ, ਫੇਸ ਕਿਹੜੇ ਹੁੰਦੇ ਨੇ ਵੀ ਕਿਸ ਤਰੀਕੇ ਨਾਲ ਆਪਣੀ ਮੋਟਰ ਡੀਜ਼ਲ ਕੰਮ ਕਰਦੀ ਆ। ਪਹਿਲਾ ਸਵਾਲ, nel motore diesel le fasi di funzionamento si susseguono nell'ordine aspirazione, compressione, combustione e scarico। ਸੋ ਇਸ ਸਵਾਲ 'ਚ ਆਪਾਂ ਦੱਸਦਾ ਵੀ ਕਿਹੜੇ ਤਰੀਕੇ ਨਾਲ ਕਿਹੜੇ ਫੇਜ਼ ਹੁੰਦੇ ਨੇ ਸਭ ਤੋਂ ਪਹਿਲਾਂ ਜਦੋਂ ਆਪਾਂ ਇੱਕ ਮੋਟਰ ਡੀਜ਼ਲ ਔਨ ਹੁੰਦੀ ਆ। ਫਾਜ਼ੀ ਕਿਹੜੇ ਹੁੰਦੇ ਨੇ, ਕਿਹੜੇ ਫੇਜ਼ ਹੁੰਦੇ ਨੇ? ਐਸਪੀਰਾਸੀਓਨੇ ਮਤਲਬ ਕਿ ਸੋਖਣਾ, ਖਿੱਚਣਾ, ਕੰਪਰੈਸਿਓਨੇ ਮਤਲਬ ਕਿ ਕੰਪਰੈਸ ਕਰਨਾ, ਦੱਬ ਦੇਣਾ, ਇੱਕ ਜਗ੍ਹਾ ਇਕੱਠਾ ਕਰ ਦੇਣਾ, ਕੰਬੂਸਟੀਓਨੇ ਮਤਲਬ ਕਿ ਅੱਗ ਲੱਗਣਾ, ਸਪਾਰਕ ਹੋਣਾ, ਇਸ ਕਾਰਿਕੋ ਜਿਹੜਾ ਧੂੰਆਂ ਇਕੱਠਾ ਹੋਇਆ ਉਹਨੂੰ ਬਾਹਰ ਕੱਢਣਾ। ਠੀਕ ਹੈ, ਇਹ ਫੇਜ਼ ਹੁੰਦੇ ਨੇ। ਇਹਨਾਂ ਨੂੰ ਜਿੱਥੇ ਪੁੱਠਾ ਸਿੱਧਾ ਲਿਖਿਆ ਆ ਗਿਆ ਮਤਲਬ ਉਹ ਸਵਾਲ ਫਾਲਸੋ ਹੋਏਗਾ। ਠੀਕ ਹੈ ਜੀ, ਸੋ vero ਆ। Nel motore diesel l'aspirazione prodotta dalla discesa del pistone permette l'ingresso nel cilindro della sola aria। ਕਹਿੰਦਾ ਮੋਤੋਰੇ ਡੀਜ਼ਲ ਜਿੱਥੇ ਐਸਪੀਰਾਸੀਓਨੇ ਕਰਦੀ ਆ, ਜਦੋਂ ਆਪਣਾ ਪਿਸਟਨ ਨੀਚੇ ਜਾਂਦਾ ਹੈ, discesa del pistone, ਜਦੋਂ ਪਿਸਟਨ ਨੀਚੇ ਜਾਏਗਾ ਕੀ ਕਰੇਗਾ? ਖਿੱਚਦਾ, ਹਵਾ ਨੂੰ ਖਿੱਚਦਾ। permette l'ingresso ਇਜਾਜ਼ਤ ਦਿੰਦਾ ਐਂਟਰੀ ਨੂੰ ਸਿਲੰਡਰ ਦੇ ਵਿੱਚ ਸਿਰਫ ਹਵਾ ਨੂੰ। ਠੀਕ ਹੈ ਜੀ, ਸੋ ਹੈ ਵੇਰੋ, ਕਿਉਂਕਿ ਜਿਹੜਾ ਡੀਜ਼ਲ ਹੈ ਉਹ ਤਾਂ ਆਪਾਂ ਨੂੰ ਉੱਤੋਂ ਮਿਲਣਾ, ਇਨੀਸ਼ੀਓਨੀ ਉੱਤੋਂ ਮਿਲਣਾ ਹੈ ਨਾ, ਸੋ ਪਹਿਲਾਂ ਉਹ ਸਿਰਫ ਹਵਾ ਹੀ ਖਿੱਚੇਗਾ। ਸੋ ਵੇਰੋ ਹੋ ਗਿਆ। ਤੇ ਅੱਗੇ ਦੱਸਦਾ ਪਹਿਲਾ compressione dovuta alla risalita del pistone comprime fortemente l'aria facendola surriscaldare। ਡੀਜ਼ਲ ਗੱਡੀਆਂ ਵਿੱਚ ਕੰਪਰੈਸਿਓਨੇ ਦੀ ਗੱਲ ਦੱਸਦਾ ਪਿਆ, ਜਿਹੜਾ ਦਬਾਅ ਪਾਉਂਦੇ ਆਪਾਂ। dovuto alla risalita del pistone, ਜਦੋਂ ਜਿਹੜਾ ਆਪਣਾ ਪਿਸਟਨ ਹੈ ਦੁਬਾਰਾ ਤੋਂ ਉੱਤੇ ਚਲਾ ਜਾਂਦਾ ਉਦੋਂ ਕੰਪਰੈਸਿਓਨੇ ਹੁੰਦਾ। comprime fortemente ਤੇ ਦੱਬ ਦਿੰਦਾ, ਬਹੁਤ ਜ਼ੋਰ ਨਾਲ ਦੱਬ ਦਿੰਦਾ ਹਵਾ ਨੂੰ। facendola surriscaldare ਤੇ ਉਹਨੂੰ ਗਰਮ ਕਰਨ ਦਿੰਦਾ। ਠੀਕ ਹੈ ਜੀ, ਸੋ ਵੇਰੋ ਹੋ ਗਿਆ। ਗਰਮ ਹੋਏਗੀ ਹਵਾ, ਜਿਵੇਂ ਇਕੱਠੀ ਹੋ ਜਾਏਗੀ ਉਵੇਂ, ਜਿਵੇਂ ਸੰਘਣੀ ਹੋਏਗੀ ਉਵੇਂ ਗਰਮ ਹੋ ਜਾਏਗੀ। ਸੋ ਵੇਰੋ। ਅਗਲਾ ਕਹਿੰਦਾ la combustione avviene per iniezione del gasolio in ambiente ad alta temperatura che ne provoca l'autoaccensione। La combustione avviene per iniezione del gasolio। ਗਜ਼ੋਲੀਓ ਨੂੰ ਅੱਗ ਕਿਵੇਂ ਲੱਗਦੀ ਹੈ, ਮਤਲਬ ਗਜ਼ੋਲੀਓ ਸਪਾਰਕ ਕਿਵੇਂ ਲੈਂਦਾ ਹੈ? ਬਹੁਤ ਜ਼ਿਆਦਾ ਹਾਈ ਟੈਂਪਰੇਚਰ ਵਿੱਚ। ਕਿ ਨੇ ਪ੍ਰੋਵੋਕਾ ਆਊਟੋਚੈਂਸੀਓਨੇ, ਜਿਸ ਕਰਕੇ ਆਪਣੀ ਜਿਹੜੀ ਗੱਡੀ ਆ ਉਹ ਸੈਲਫ ਇਗਨੀਸ਼ਨ ਹੋ ਜਾਂਦੀ ਆ। ਸੋ ਵੀਰੋ ਅਗਲਾ ਸਵਾਲ ਫਾਲਸੋ ਵਿੱਚ ਆ। ਉਹਨੇ ਪੁੱਠਾ ਸਿੱਧਾ ਲਿਖਤਾ ਨੀਚੇ, ਉਹਨੇ ਕੀ ਲਿਖਤਾ? ਐਸਪੀਰਾਸੀਓਨੇ ਤੇ ਉਸ ਤੋਂ ਬਾਅਦ ਕੀ ਲਿਖਤਾ ਨੇ? ਕੰਬੂਸਟੀਓਨੇ, ਤੇ ਫਿਰ ਲਿਖਦਾ ਪਿਆ ਸਕਾਰੀਕੋ, ਫਿਰ ਕਰਦਾ ਪਿਆ ਕੰਪਰੈਸਿਓਨੇ। ਸੋ ਫਾਲਸੋ ਹੋ ਜਾਂਦਾ ਕੰਪਰੈਸਿਓਨੇ ਇੱਥੇ ਆਉਣਾ ਸੀ ਦੂਸਰੇ ਨੰਬਰ 'ਤੇ, ਫਿਰ ਕੰਬੂਸਟੀਓਨੇ ਤੇ ਫਿਰ ਸਕਾਰੀਕੋ। Nel motore la fase di aspirazione provoca l'ingresso della miscela nei cilindri। ਕਹਿੰਦਾ ਐਸਪੀਰਾਸੀਓਨੇ ਕੀ ਕਰਦਾ? ਐਂਟਰੀ ਕਰਾਉਂਦਾ ਇੱਕ ਮਿਕਸਚਰ ਦੀ, ਇੱਕ ਮਿਸ਼ਰਣ ਦੀ ਐਂਟਰੀ ਕਰਵਾਉਂਦਾ ਸਿਲੰਡਰ ਦੇ ਵਿੱਚ। ਫਾਲਸੋ, ਸਿਰਫ ਹਵਾ ਦੀ ਐਂਟਰੀ ਕਰਾਉਂਦਾ। A bassa temperatura per migliorare il rendimento। ਮੋਟਰ ਡੀਜ਼ਲ ਵਿੱਚ ਕੰਬੂਸਟੀਓਨੇ ਕੀ ਕਰਦਾ? ਬਹੁਤ ਜ਼ਿਆਦਾ ਟੈਂਪਰੇਚਰ ਨੂੰ ਘਟਾ ਦਿੰਦਾ ਤਾਂ ਜੋ ਜਿਹੜੀ ਉਹਦੀ ਪਰਫੋਰਮੈਂਸ ਹੈ ਉਹ ਵਧੀਆ ਹੋ ਜਾਏ। ਫਾਲਸੋ, ਕੰਬੂਸਟੀਓਨੇ ਮੋਟਰ ਨੂੰ ਚਲਾਉਣ ਬਦਲੇ ਹੁੰਦਾ, ਇੱਕ ਕਿੱਕ ਦੇਣ ਬਦਲੇ ਹੁੰਦਾ, ਨਾ ਕਿ ਉਹਦੀ ਪਰਫੋਰਮੈਂਸ ਨੂੰ ਵਧੀਆ ਕਰਨ ਲਈ। 214 ਆਪਣਾ ਕੰਪਲੀਟ। 215 ਨੰਬਰ ਪੇਜ। ਸੋ ਇੱਥੇ ਕਹਿੰਦਾ ਪਿਆ iniezione diretta e indiretta del combustibile nel motore diesel। ਸੋ ਇੱਥੇ ਮੈਂ ਵੀ ਦੱਸਦਾ ਪਿਆ ਜਿਹੜਾ ਪਹਿਲਾਂ ਤੁਹਾਨੂੰ ਦੱਸਿਆ ਸੀ diretta indiretta ਬਾਰੇ, ਉਹੀ ਗੱਲ ਕਰਾਂਗੇ iniezione ਬਾਰੇ। ਅੱਧਿਆਂ ਪਹਿਲੇ ਸਵਾਲ 'ਤੇ il motore diesel può essere progettato con due diverse modalità di iniezione del combustibile। ਕਹਿੰਦਾ ਮੋਤੋਰੇ ਡੀਜ਼ਲ ਵਿੱਚ ਦੋ ਤਰ੍ਹਾਂ ਦੇ ਅਲੱਗ ਪ੍ਰੋਜੈਕਟ ਹੋ ਸਕਦੇ ਨੇ। ਦੂਏ diversi ਮਤਲਬ ਦੋ ਅਲੱਗ ਤਰੀਕੇ ਦੇ ਪ੍ਰੋਜੈਕਟ ਹੋ ਸਕਦੇ ਨੇ iniezione ਦੇ। ਠੀਕ ਹੈ ਜੀ, ਸੋ ਵੇਰੋ ਆ। ਦੋ ਹੁੰਦੇ ਨੇ, ਇੱਕ ਹੁੰਦਾ diretta, ਇੱਕ ਹੁੰਦਾ indiretta। ਠੀਕ ਹੈ, ਦੋਨੋਂ ਵੇਰੋ ਹੋ ਗਏ। può essere ad iniezione diretta, può essere ad iniezione indiretta। indiretta ਤੁਹਾਨੂੰ ਯਾਦ ਕਰਦਾ ਫਿਰ ਤੋਂ, ਜਿਹਦੇ ਵਿੱਚ ਆਪਣੀ ਐਸਪੀਰਾਸੀਓਨੇ ਵਾਲੇ ਪਾਈਪ 'ਤੇ ਹੀ ਸਪਰੇਅ ਕਰਦਾ ਹੈ। ਠੀਕ ਹੈ, ਇਹਦੇ ਧਿਆਨ ਦਿਓ, ਪਿਸਟਨ ਨਹੀਂ ਖਿੱਚਦਾ ਹੈਗਾ, ਇਹ ਸਪਰੇਅ ਕੀਤੀ ਜਾਂਦੀ ਹੈ। ਇਹ ਹੋ ਗਿਆ ਆਪਣਾ ਇਨਡਾਇਰੈਕਟ। ਅਤੇ ਡਾਇਰੈਕਟ ਕਿਹੜਾ ਹੋ ਗਿਆ? ਜਿਹੜਾ ਪੂਰਾ ਉੱਪਰ ਤੇਜ਼ਤਾਤਾ ਉੱਤੇ ਲੱਗਾ ਹੁੰਦਾ ਹੈ ਆਪਣਾ ਇਨੀਸ਼ੀਓਨੇ, ਜਦੋਂ ਸਪਰੇਅ ਬਿਲਕੁਲ ਉੱਤੋਂ ਦੀ ਹੀ ਕੀਤੀ ਜਾਂਦੀ ਹੈ ਆਪਣਾ ਕੈਮਰਾ ਦੀ ਸਕੋਪੀਓ ਵਿੱਚ। ਠੀਕ ਹੈ ਜੀ, ਮਤਲਬ ਜਿੱਥੇ ਪਟਾਕਾ ਪੈਂਦਾ ਡਾਇਰੈਕਟ ਉੱਥੇ ਹੀ ਸਪਰੇਅ ਕੀਤੀ ਜਾਂਦੀ ਹੈ। ਸੋ ਵੇਰੋ ਦੋਨੋਂ ਹੀ ਨੇ। ਅਤੇ ਅਗਲਾ ਸਵਾਲ ਕੀ ਕਹਿੰਦਾ? ਨੈਲ ਮੋਤੋਰੇ ਡੀਜ਼ਲ
ad iniezione diretta, il gasolio viene iniettato direttamente nella camera di combustione। ਉਹੀ ਗੱਲ ਦੱਸਦਾ ਪਿਆ ਵੀ ਡਾਇਰੈਕਟ ਜਿਹੜਾ ਇਨੀਏਸ਼ਨ ਹੁੰਦਾ ਉਹਦੇ ਵਿੱਚ ਜਿਹੜਾ ਡੀਜ਼ਲ ਹੁੰਦਾ ਉਹਨੂੰ ਡਾਇਰੈਕਟ ਇੰਜੈਕਟ ਕੀਤਾ ਜਾਂਦਾ ਕਾਮਰਾ ਦੀ ਕੰਬੂਸਟਿਓਨੇ ਵਿੱਚ, ਕਾਮਰਾ ਦੀ ਸਕੋਪੀਓ ਵੀ ਨੂੰ ਕਹਿ ਸਕਦੇ ਠੀਕ ਹੈ। ਸੋ ਵੇਰੋ iniezione indiretta ਬਾਰੇ ਦੱਸਦਾ ਪਿਆ viene iniettato in una precamera di combustione, ਮਤਲਬ ਜਿਹੜਾ ਐਸਪੀਰੇਸ਼ਨ ਵਾਲਾ ਪਾਈਪ ਹੁੰਦਾ ਉਸ ਤੋਂ ਥੋੜ੍ਹਾ ਜਿਹਾ ਪਹਿਲਾਂ ਹੀ ਇਹਨੂੰ ਸਪਰੇਅ ਕੀਤਾ ਜਾਂਦਾ ਅਤੇ ਇਹਨੂੰ ਕਹਿੰਦੇ ਨੇ ਪ੍ਰੀ ਕਾਮਰਾ ਦੀ ਕੰਬੂਸਟਿਓਨੇ। ਵੇਰੋ ਇਹ ਵੀ viene prima iniettato nella precamera di combustione, diretta ਵਿੱਚ ਕਹਿੰਦਾ ਉਹਨੂੰ ਇੰਜੈਕਟ ਕੀਤਾ ਜਾਂਦਾ ਹੈ ਪ੍ਰੀ ਕਾਮਰਾ ਵਿੱਚੋਂ। ਸੋ ਫਾਲਸੋ, diretta ਵਿੱਚ ਨਹੀਂ indiretta ਵਿੱਚ ਕੀਤਾ ਜਾਂਦਾ ਹੈ। indiretta indirect ਅਤੇ diretta ਮਤਲਬ ਡਾਇਰੈਕਟ, ਜਿਹੜਾ ਡਾਇਰੈਕਟ ਤੇ ਸਤਿਆ ਤੋਂ ਸਪਰੇਅ ਕੀਤਾ ਜਾਏਗਾ। ਸੋ ਹੈ ਫਾਲਸੋ। ਅਗਲਾ ਵੀ ਫਿਰ ਪੁੱਠਾ ਲਿਖਤਾ indiretta ਵਿੱਚ ਕੀ ਕਹਿੰਦਾ ਪਿਆ indiretto direttamente sulla parte superiore del pistone। ਫਾਲਸੋ ਹੋ ਗਿਆ, ਇੱਦਾਂ ਨਹੀਂ ਹੈਗਾ। ਅਗਲਾ il motore diesel prevede l'uso delle candele che generano la scintilla che fa accendere il gasolio। ਮੋਟੋਰੇ ਡੀਜ਼ਲ ਵਿੱਚ ਕਹਿੰਦਾ ਪਿਆ ਵੀ ਕੰਦੇਲੇ ਵਰਤੇ ਜਾਂਦੇ ਨੇ ਜਿਹੜੇ ਕਿ ਜਨਰੇਟ ਕਰਦੇ ਨੇ ਇੱਕ ਸ਼ੈਂਤੀਲਾ, ਇੱਕ ਚੰਗਿਆੜਾ ਬਣਾਉਂਦੇ ਨੇ ਜਿਸ ਕਰਕੇ ਆਪਣੀ ਡੀਜ਼ਲ ਜਿਹੜਾ ਉਹਨੂੰ ਅੱਗ ਲੱਗ ਜਾਂਦੀ ਆ। ਫਾਲਸੋ, ਡੀਜ਼ਲ ਨੂੰ ਅੱਗ ਆਪੇ ਲੱਗ ਜਾਂਦੀ ਹੈ ਜਦੋਂ ਕੰਪਰੈਸ ਹੋ ਜਾਂਦਾ ਸਾਰਾ, ਠੀਕ ਹੈ। ਅਗਲਾ motore diesel e iniezione indiretta ha un rendimento migliore di quello di iniezione diretta। ਕਹਿੰਦਾ ਮੋਟੋਰੀ ਡੀਜ਼ਲ ਹੋਏਗੀ ਜਿਹੜੀ ਉਹਦੇ ਜਿਹੜਾ ਇੰਡੀਰੈਤਾ ਜਿਹੜਾ ਇਨੀਏਸ਼ਨ ਲੱਗਾ ਉਹ ਜ਼ਿਆਦਾ ਪਰਫੋਰਮੈਂਸ ਵਧੀਆ ਦਿੰਦਾ ਹੈ ਇੰਡੀਰੈਤਾ ਦੇ ਮੁਕਾਬਲੇ। ਸੋ ਫਾਲਸੋ, ਐਸਾ ਕੁਛ ਵੀ ਨਹੀਂ ਹੈਗਾ। motore diesel ad iniezione indiretta è meno inquinante rispetto a quello ad iniezione diretta। ਕਹਿੰਦਾ ਜਿਹੜਾ ਇੰਡੀਰੈਤਾ ਇਨੀਏਸ਼ਨ ਹੁੰਦਾ ਹੈ ਉਹ ਘੱਟ ਪ੍ਰਦੂਸ਼ਣ ਕਰਦਾ ਹੈ, ਘੱਟ ਪੋਲਿਊਸ਼ਨ ਕਰਦਾ ਹੈ ਇਨੀਏਸ਼ਨ diretta ਦੇ ਮੁਕਾਬਲੇ। ਸੋ ਫਾਲਸੋ, ਐਸਾ ਵੀ ਕੁਛ ਨਹੀਂ ਹੈਗਾ। 215 ਵੀ ਆਪਣਾ ਕੰਪਲੀਟ ਵੱਧਦੇ ਹਾਂ ਅੱਗੇ। 216 ਨੰਬਰ ਪੇਜ ਆ autoregolatore dei giri nel motore diesel। ਇਹਦੇ ਬਾਰੇ ਆਪਾਂ ਪਹਿਲਾਂ ਗੱਲ ਕਰਕੇ ਹਟੇ ਸੀ। ਨਾ ਤਾਂ ਇਹ ਮੋਟੋਰੀ ਦੀ ਜੀਰੀ ਨੂੰ ਜ਼ਿਆਦਾ ਘੁੰਮਣ ਦਿੰਦਾ ਅਤੇ ਨਾ ਮੋਟੋਰੇ ਨੂੰ ਬੰਦ ਹੋਣ ਦਿੰਦਾ। ਜੇਕਰ ਮੋਟੋਰੀ ਦੀ ਜੀਰੀ ਦੀ ਵਰਤੋਂ ਨਹੀਂ ਹੋਣੀ, ਮਤਲਬ ਮਿਨੀਮਮ ਪੁਆਇੰਟ 'ਤੇ ਆ ਕੇ ਇੱਕ ਜਗ੍ਹਾ 'ਤੇ ਆ ਕੇ ਆਪਣੇ ਆਪ ਨੂੰ ਸਟੇਬਲ ਕਰਦਾ, ਠੀਕ ਹੈ। ਨਾ ਇਹ ਜੀਰੀ ਨੂੰ ਜ਼ਿਆਦਾ ਹੋਣ ਦਿੰਦਾ ਅਤੇ ਨਾ ਹੀ ਜੀਰੀ ਨੂੰ ਘੱਟ ਹੋਣ ਦਿੰਦਾ। ਸੋ ਇਹ ਆਪਣੇ ਆਪ ਹੀ ਸਭ ਕੁਛ ਰੈਗੂਲੇਟ ਕਰਦਾ, ਜਿਸ ਕਰਕੇ ਇਹਦਾ ਨਾਮ ਪਿਆ autoregolatore dei giri, ਠੀਕ ਹੈ ਜੀ। autoregolatore del numero di giri impedisce al motore di superare il regime massimo di giri del motore। ਸੋ ਜੀ ਇਸ ਸਵਾਲ 'ਚ ਕਹਿੰਦਾ ਪਿਆ ਇੱਕ ਆਊਟੋ ਰੈਗੂਲਾਟੋਰੇ del numero di giri ਰੋਕਦਾ ਹੈ ਇੱਕ ਮੋਟਰ ਡੀਜ਼ਲ ਨੂੰ ਦੀ ਸੁਪੀਰਾਰੇ ਕ੍ਰੋਸ ਕਰਨ ਨੂੰ il regime massimo di giri del motore, ਵੀ ਮੋਟਰ ਦੀ ਮੈਕਸਿਮਮ ਜਿਹੜੀ ਸਪੀਡ ਹੁੰਦੀ ਘੁੰਮਣ ਦੀ ਉਹਦੇ ਤੋਂ ਜ਼ਿਆਦਾ ਹੋਣ ਤੋਂ ਰੋਕਦਾ ਹੈ, ਫੁਆਰੀ ਜੀਰੀ ਹੋਣ ਤੋਂ ਇਹ ਰੋਕਦਾ ਹੈ ਜਿਹੜਾ ਆਊਟੋ ਰੈਗੂਲਾਟੋਰੇ ਹੁੰਦਾ। ਕਿਸ ਤਰੀਕੇ ਦਾ ਹੁੰਦਾ ਹੈ ਤੁਹਾਨੂੰ ਦਿਖਾ ਦੇਣਾ ਫੋਟੋ ਰਾਹੀਂ। ਸੋ ਜੀ ਇਹ ਹੁੰਦਾ ਹੈ ਆਪਣਾ ਆਊਟੋ regolatore dei giri। ਸੋ è vero sì। ਅਗਲਾ ਸਵਾਲ ਕੀ ਕਹਿੰਦਾ l'autoregolatore del motore di giri del motore diesel impedisce che in fase di accelerazione il numero di giri salga ad un valore pericoloso per l'integrità del motore। ਕਹਿੰਦਾ autoregolatore ਜਿਹੜਾ ਹੁੰਦਾ ਹੈ numero di giri ਵਾਲਾ ਮੋਟੋਰੇ ਡੀਜ਼ਲ ਵਿੱਚ ਰੋਕਦਾ ਹੈ ਐਸੇ ਫੇਸ ਵਿੱਚ ਜਦੋਂ ਐਕਸਲਰੇਟ ਕੀਤਾ ਜਾਂਦਾ, ਮਤਲਬ ਜਦੋਂ ਰੇਸ ਦਿੱਤੀ ਜਾ ਰਹੀ ਹੈ ਉਸ ਫੇਸ ਵਿੱਚ ਜਿਹੜੇ ਨੰਬਰ ਨੇ ਜੀਰੀ ਦੇ ਜਿਹੜੇ ਵੱਧ ਜਾਣਗੇ ਇੱਕ ਖਤਰਨਾਕ ਪੁਆਇੰਟ ਤੋਂ, ਇੱਕ ਖਤਰਨਾਕ ਪੁਆਇੰਟ ਤੋਂ ਜੇਕਰ ਉਹ ਆਪਣੇ ਜਿਹੜੇ ਨੂਮਰੋ ਦੀ ਜੀਰੀ ਨੇ ਜੇਕਰ ਉਹ ਵੱਧ ਜਾਣ ਅਤੇ ਉਹਨੂੰ ਇਹ ਰੋਕਦਾ ਤਾਂ ਜੋ ਮੋਟਰ ਦੀ ਇਕਸਾਰਤਾ ਬਣੀ ਰਹੇ, ਮਤਲਬ ਮੋਟਰ ਇੱਕੋ ਲੈਵਲ 'ਤੇ ਕੰਮ ਕਰਦੀ ਰਹੇ। ਇਹ ਨਹੀਂ ਕਿ ਮੋਟਰ ਤੇਜ਼ ਘੁੰਮਣ ਦੀ ਹੈ, ਕੋਈ ਹੋਰ ਹਿੱਸਾ ਹੌਲੀ ਚੱਲਦਾ ਪਿਆ, ਇਸ ਤਰੀਕੇ ਨਾਲ ਨਹੀਂ। ਸੋ ਸਾਰਾ ਇੱਕੋ ਸਿਸਟਮ ਬਣਾਉਣ ਲਈ ਆਊਟੋ ਰੈਗੂਲਾਟੋਰੇ ਦੀ ਲੋੜ ਪੈਂਦੀ ਆ। In un motore diesel l'autoregolatore del numero di giri serve ad anticipare la mandata del gasolio agli iniettori। ਕਹਿੰਦਾ ਮੋਟਰ ਡੀਜ਼ਲ ਵਿੱਚ ਆਊਟੋ ਰੈਗੂਲਾਟੋਰੇ ਜਿਹੜਾ ਹੁੰਦਾ ਹੈ ਉਹ ਚਾਹੀਦਾ ਹੁੰਦਾ ਹੈ ਤਾਂ ਜੋ ਅੰਤੀਚਿਪਾਰੇ ਕੀਤਾ ਜਾ ਸਕੇ ਜਿਹੜਾ ਭੇਜਦੇ ਪਏ ਆਪਾਂ ਗਜ਼ੋਲੀਓ ਇਨੀਏਟੋਰੀ ਵੱਲ ਨੂੰ। ਸੋ ਫਾਲਸੋ ਹੈ ਨਾ ਜਿਹਦੀ ਗੱਲ ਇੱਥੇ ਕਰਦਾ ਪਿਆ ਉਹ ਹੁੰਦਾ ਅੰਤੀਚਿਪੋ ਆਟੋਮੈਟਿਕੋ, ਠੀਕ ਹੈ ਜੀ। ਸੋ ਇਹ ਨਹੀਂ ਹੁੰਦਾ ਕਿ ਜਿਹੜਾ ਤੇਲ ਨੂੰ ਭੇਜਦਾ ਪਿਆ ਐਡਵਾਂਸ ਵਿੱਚ ਕਰਕੇ ਤੇਲ ਨੂੰ ਭੇਜਦਾ ਪਿਆ ਇਨੀਏਟੋਰੀ ਵੱਲ ਨੂੰ, ਠੀਕ ਹੈ। ਸੋ ਫਾਲਸੋ, ਇਹਦਾ ਕੰਮ ਗੇੜੇ ਸੈੱਟ ਕਰਨ ਦਾ ਹੁੰਦਾ, ਨਾ ਕਿ ਤੇਲ। può essere sostituito dal limitatore di velocità। limitatore di velocità ਨਾਲ ਇਹਨੂੰ ਬਦਲਿਆ ਜਾ ਸਕਦਾ ਆਊਟੋ ਰੈਗੂਲਾਟੋਰੇ ਨੂੰ। ਸੋ ਫਾਲਸੋ, ਆਊਟੋ ਰੈਗੂਲਾਟੋਰੇ ਮੋਟਰ ਦੀ ਜੀਰੀਆਂ ਨੂੰ ਸਾਂਭਦਾ ਅਤੇ ਜਦਕਿ ਲਿਮਿਟਾਤੋਰੇ ਵੈਲੋਚਿਟà ਆਪਣੀ ਗੱਡੀ ਦੀ ਸਪੀਡ ਨੂੰ ਸਾਂਭਦਾ। 216 ਕੰਪਲੀਟ। 217 ਨੰਬਰ ਪੇਜ। differenze tra motore diesel e motore benzina। ਪੈਟਰੋਲ ਮੋਟਰ ਵਿੱਚ ਅਤੇ ਡੀਜ਼ਲ ਮੋਟਰ ਵਿੱਚ ਕੀ ਫਰਕ ਹੈ ਉਹਦੇ ਬਾਰੇ ਵੇਖਾਂਗੇ। Il motore diesel si differenzia dal motore a benzina poiché nella fase di aspirazione aspira solo aria। ਮੋਟਰ ਡੀਜ਼ਲ ਆਪਣੇ ਆਪ ਨੂੰ ਵੱਖ ਕਰਦੀ ਹੈ ਬੈਂਜ਼ੀਨਾ ਵਾਲੀ ਮੋਟਰ ਤੋਂ। ਇਨ ਫਾਜ਼ੇ ਦੀ ਐਸਪੀਰਾਸੀਓਨੇ, ਜਦੋਂ ਉਹ ਸੁੱਕਦੀ ਹੈ ਤਾਂ ਕਹਿੰਦਾ ਸਿਰਫ ਔਰ ਸਿਰਫ ਹਵਾ ਖਿੱਚਦੀ ਆ। ਜੀ ਵੇਰੋ ਹੀ ਹੋ ਗਿਆ, ਡੀਜ਼ਲ ਸਿਰਫ ਹਵਾ ਖਿੱਚਦਾ ਜਦਕਿ ਬੈਂਜ਼ੀਨਾ ਵਾਲਾ ਬੈਂਜ਼ੀਨਾ ਤੇ ਹਵਾ ਖਿੱਚਦਾ। ਇਨ ਕੁਆਂਟੋ ਆ un maggior rapporto di compressione। ਕਹਿੰਦਾ ਮੋਟਰ ਡੀਜ਼ਲ ਵਿੱਚ ਇੱਕ ਬਹੁਤ ਜ਼ਿਆਦਾ ਹੁੰਦਾ, ਮਤਲਬ ਮੋਟਰ ਡੀਜ਼ਲ ਵਿੱਚ ਜ਼ਿਆਦਾ ਕੰਪਰੈਸੀਓਨ ਹੁੰਦਾ ਬੈਂਜ਼ੀਨਾ ਦੇ ਮੁਕਾਬਲੇ।
Vero. La combustione avviene per effetto di accensione spontanea del gasolio। ਸੋ ਜੀ ਇਸ ਸਵਾਲ 'ਚ ਕਹਿੰਦਾ ਪਿਆ ਡੀਜ਼ਲ ਜਿਹੜੀ ਮੋਟਰ ਹੁੰਦੀ ਹੈ ਤੇ ਮੋਟਰ ਜਿਹੜੀ ਪੈਟਰੋਲ ਵਾਲੀ ਹੁੰਦੀ ਨਾ ਦੋਨਾਂ 'ਚ ਕੀ ਫ਼ਰਕ ਹੁੰਦਾ ਹੈ। ਜਿੱਦਾਂ ਕਿ ਕੰਬੂਸਟਿਓਨੇ ਉਦੋਂ ਹੁੰਦਾ ਹੈ ਜਦੋਂ ਇਫੈਕਟੋ ਦੀ ਅਚੈਂਸੀਓਨੇ ਸਪੋਂਟਾਨੇਆ del gasolio ਹੁੰਦਾ, ਮਤਲਬ ਕਿ ਗਜ਼ੋਲੀਓ ਆਪਣੇ ਆਪ ਨੂੰ ਸਾੜ ਕੇ ਅੱਗ ਲਗਾਉਂਦਾ, ਮਤਲਬ ਕਿ ਇੱਕ ਤਰ੍ਹਾਂ ਦੀ ਕਿਰਿਆ ਸ਼ੁਰੂ ਹੋ ਜਾਂਦੀ ਜਿਸ ਤਰੀਕੇ ਨਾਲ ਅੱਗ ਲੱਗਣੀ ਜਿਹੜੀ ਸ਼ੁਰੂ ਹੋ ਜਾਂਦੀ, ਦਹਨ ਹੋਣਾ ਸ਼ੁਰੂ ਹੋ ਜਾਂਦਾ, ਵਿਚਕਾਰ ਉਹਦੇ ਇੰਧਨ ਬਣਨਾ ਸ਼ੁਰੂ ਹੋ ਜਾਂਦਾ। ਠੀਕ ਹੈ ਜੀ, ਸੋ ਇਹ ਵਾਲਾ ਸਵਾਲ ਵੇਰੋ। ਵੱਧਦੇ ਅਗਲੇ ਸਵਾਲ ਤੇ। nella fase di aspirazione non aspira solo aria। ਕਹਿੰਦਾ ਡੀਜ਼ਲ ਗੱਡੀ ਸਿਰਫ ਹਵਾ ਨਹੀਂ ਖਿੱਚਦੀ, ਨੋਨ ਅਸਪੀਰਾ ਨਹੀਂ ਖਿੱਚਦੀ ਸਿਰਫ ਹਵਾ। ਸੋ ਫਾਲਸ ਹੋ ਗਿਆ, ਜਦਕਿ ਇਹ ਸਿਰਫ ਹਵਾ ਖਿੱਚਦੀ ਹੈ। non può funzionare senza candele a scintilla। ਕਹਿੰਦਾ ਡੀਜ਼ਲ ਮੋਟਰ ਬਿਨਾਂ ਕੰਦੇਲੇ ਆ ਸ਼ਿੰਤੇਲਾ ਤੋਂ ਨਹੀਂ ਚੱਲ ਸਕਦੀ। ਸੋ ਫਾਲਸੋ, ਕੰਦੇਲੇ ਆ ਸ਼ਿੰਤੇਲਾ ਤੋਂ ਚੱਲ ਸਕਦੀ ਕਿਉਂਕਿ ਕੰਦੇਲੇ ਆ ਸ਼ਿੰਤੇਲਾ ਆਪਣੇ ਪੈਟਰੋਲ ਗੱਡੀਆਂ 'ਚ ਲੱਗੇ ਹੁੰਦੇ, ਬੈਂਜ਼ੀਨਾਂ 'ਚ ਲੱਗੇ ਹੁੰਦੇ ਆ। ha un rendimento notevolmente peggiore। ਜਿਹੜੀ ਡੀਜ਼ਲ ਗੱਡੀਆਂ ਹੁੰਦੀਆਂ ਨੇ ਉਹਨਾਂ ਜਿਹੜੀ ਪਰਫੋਰਮੈਂਸ ਹੁੰਦੀ ਹੈ ਉਹ ਬਹੁਤ ਜ਼ਿਆਦਾ ਖਰਾਬ ਹੁੰਦੀ ਆ। ਸੋ ਫਾਲਸੋ, ਐਸਾ ਕੁਛ ਨਹੀਂ ਹੁੰਦਾ। ਅਗਲਾ ਸਵਾਲ। funziona a un numero di giri notevolmente più elevato। ਮੋਟੋਰੇ ਡੀਜ਼ਲ ਵਿੱਚ ਕਹਿੰਦਾ ਜਿਹੜੀ ਨੰਬਰੋ ਦੀ ਜੀਰੀ ਹੁੰਦੇ ਨੇ ਉਹ ਬਹੁਤ ਜ਼ਿਆਦਾ ਹੁੰਦੇ ਨੇ। ਫਾਲਸੋ, ਐਸਾ ਵੀ ਕੁਛ ਨਹੀਂ ਹੈਗਾ। funziona molto bene anche con temperatura esterne molto basse। ਜੇਕਰ ਕਹਿੰਦਾ ਬਾਹਰ ਠੰਡ ਪੈਂਦੀ ਹੋਵੇ ਤਾਂ ਵੀ ਸਹੀ ਤਰੀਕੇ ਨਾਲ ਕੰਮ ਕਰਦੀ ਹੈ ਡੀਜ਼ਲ ਗੱਡੀ। ਫਾਲਸੋ, ਡੀਜ਼ਲ ਗੱਡੀ ਫਿਰ ਸਟਾਰਟ ਹੋਣ 'ਚ ਜ਼ਿਆਦਾ ਟਾਈਮ ਲੈਂਦੀ ਹੈ। 217 ਆਪਣਾ ਕੰਪਲੀਟ। ਸੋ ਚਲੋ ਚੰਗਾ ਜੀ, ਐਸੀ ਆਪਣੀ ਅੱਜ ਦੀ ਵੀਡੀਓ। ਤੇ ਹੁਣ ਗੱਲ ਕਰਦੇ ਹਾਂ ਪਿਛਲੀ ਵੀਡੀਓ ਪੁੱਛੇ ਗਏ ਸਵਾਲ ਤੇ ਨਵੇਂ ਸਵਾਲ ਦੀ। ਸੋ ਸੀ ਇਹ ਸੀ ਮੇਰਾ ਪਿਛਲੀ ਵੀਡੀਓ ਪੁੱਛਿਆ ਗਿਆ ਸਵਾਲ 197 ਨੰਬਰ ਪੇਜ ਤੋਂ। ਕਹਿੰਦਾ ਇੱਕ ਰਿਮੋਰਕਿਓ ਜਿਹਦੇ ਵਿੱਚ ਫਰੇਨੋ ਦੀ ਇਨਰਸ਼ੀਆ ਲੱਗੀ ਹੋਵੇ ਤੇ ਉਹ ਐਕਸੀਡੈਂਟਲੀ ਛੁੱਟ ਜਾਵੇ ਤੇ ਕਹਿੰਦਾ ਜਿਹੜਾ ਫਰੇਨੋ ਦੀ ਸਕੋਰਸੋ ਹੁੰਦੀ ਹੈ ਉਹ ਸ਼ੁਰੂ ਕਰ ਦਿੰਦੀ ਆਪਣਾ ਕੰਮ ਕਰਨਾ। ਠੀਕ ਹੈ ਜੀ, ਸੋ ਫਿਰ ਉਸੀ ਪਿਛਲੀ ਵੀਡੀਓ ਪੁੱਛਿਆ ਗਿਆ ਸਵਾਲ ਦਾ ਜਵਾਬ। ਸੋ ਹੁਣ ਗੱਲ ਕਰਦੇ ਆਪਣੇ ਅੱਜ ਦੀ ਵੀਡੀਓ ਦੇ ਸਵਾਲ ਦੀ। ਸੋ ਜੀ ਮੇਰਾ ਅੱਜ ਦਾ ਸਵਾਲ nell'impianto frenante pneumatico il servo distributore a triplo comando è posto tra il distributore duplex e il servo deviatore modulato। ਆਪਣਾ ਜਵਾਬ ਮੈਨੂੰ ਕਮੈਂਟਾਂ 'ਚ ਵੇਰੋ ਦਵੀ ਤੇ ਫਾਲਸੋ ਦਫ। ਮਿਲਾਂਗੇ ਆਪ ਸਭ ਜੀ ਨੂੰ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰੱਖਾ।